ਪਰਮ ਸਤਿਕਾਰਯੋਗ ਬਾਬਾ ਸੋਹਣ ਸਿੰਘ ਜੀ, ਰਿਸ਼ੀਵਰ ਕਪਿਲ ਕਪੂਰ ਜੀ, ਸੰਤ ਤੇਜਾ ਸਿੰਘ ਜੀ, ਡਾਕਟਰ ਬਲਕਾਰ ਸਿੰਘ ਜੀ, ਕਰਨਲ ਗਰੇਵਾਲ ਸਾਹਿਬ, ਮੇਰੇ ਕੋਲ ਹੁਣ ਕੋਈ ਬਹੁਤੇ ਸ਼ਬਦ ਬਚੇ ਨਹੀਂ ਜਿਨ੍ਹਾਂ ਵਿਦਵਾਨਾਂ ਨੇ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਨੇ। ਉਹਨਾਂ ਨੇ ਵੱਖ ਵੱਖ ਅਨੁਸ਼ਾਸਨਾਂ ਦੇ ਨੁਕਤੇ ਤੋਂ ਗੱਲ ਕੀਤੀ ਹੈ। ਇਹ ਜਿਹੜਾ ਅੱਜ ਦਾ ਸੈਮੀਨਾਰ ਉਲੀਕਿਆ ਹੀ ਇੱਕ ਖੁੱਲ੍ਹੇ ਰੂਪ ਵਿੱਚ ਗਿਆ ਸੀ, ਸ਼ਬਦ ਰਹੱਸ, ਹੋਰ ਕੁਛ ਨਾਲ ਨਹੀਂ ਜੋੜਿਆ ਗਿਆ। ਇਹਦੇ ਸ਼ਬਦ ਰਹੱਸ, ਇਸ ਤੋਂ ਅਸੀਂ ਅੰਦਾਜ਼ਾ ਕੀ ਲਾਈਏ ਕਿ ਸ਼ਬਦ ਦੀ ਮਿਸਟਰੀ ਕੀ ਹੈ। ਇਸ ਨੂੰ ਕਿਸੇ ਇੱਕ ਧਰਮ ਨਾਲ ਜੋੜਨਾ, ਕਿਸੇ ਇੱਕ ਡਿਸਿਪਲਨ ਦੇ ਨਾਲ ਜੋੜਨਾ, ਇਹ ਸਾਡੇ ਲਈ ਖੁੱਲ੍ਹ ਦਾ ਉਹਨਾਂ ਨੇ ਵਿਸ਼ਾ ਰੱਖ ਦਿੱਤਾ ਸੀ, ਔਰ ਇਹੀ ਗੱਲ ਹੋਈ ਹੈ। ਤੁਸੀਂ ਦੇਖਿਆ ਕਿ ਪ੍ਰੋਫੈਸਰ ਕਪਿਲ ਕਪੂਰ ਜੀ ਨੇ ਭਾਸ਼ਾ ਵਿਗਿਆਨ ਅਤੇ ਭਾਸ਼ਾ ਦਰਸ਼ਨ ਦੇ ਨੁਕਤੇ ਤੋਂ ਸ਼ਬਦ ਦੀ ਰਹੱਸਮਈ ਪ੍ਰਕਿਰਤੀ ਨੂੰ ਖੋਲ੍ਹਣ ਦਾ ਯਤਨ ਕੀਤਾ। ਕਿਉਂਕਿ ਜੇ ਗੁਰਬਾਣੀ ਨੂੰ ਤੁਸੀਂ ਦੇਖੋ ਕਿ ਉਹਦੇ ਵਿੱਚ ਗ੍ਰਾਮੈਟੀਕਲ ਟਰਮੀਨੋਲੋਜੀ ਨੂੰ ਅਧਿਆਤਮਕ ਰੰਗ ਦਿੱਤਾ ਗਿਆ ਹੈ। ਸਿਰਫ ਇੱਕ ਸ਼ਬਦ ਨਹੀਂ, ਉਹਦੇ 'ਚ ਤੁਸੀਂ ਦੇਖੋ ਅੱਖਰ ਹੈ, ਵਾਕ ਹੈ, ਵਾਣੀ ਹੈ, ਸ਼ਬਦ ਹੈ, ਨਾਦ ਹੈ। ਇਹ ਸਾਰੇ ਸ਼ਬਦ ਜਿਹੜੇ ਨੇ, ਇਹਨਾਂ ਦਾ ਬੁਨਿਆਦੀ ਜਿਹੜਾ ਸੰਬੰਧ ਹੈ ਉਹ ਵਿਆਕਰਨ ਸ਼ਾਸਤਰ ਨਾਲ, ਲੇਕਿਨ ਉਹਨਾਂ ਦੀ ਵਰਤੋਂ ਗੁਰਬਾਣੀ ਦੇ ਵਿੱਚ ਜਦੋਂ ਗੁਰੂ ਸਾਹਿਬਾਨ ਕਰਦੇ ਨੇ ਆਪਣੀ ਬਾਣੀ ਦੇ ਵਿੱਚ, ਉਹਨਾਂ ਦੇ ਅਰਥਾਂ ਦਾ ਵਿਸਤਾਰ ਹੋ ਜਾਂਦਾ ਹੈ। ਸ਼ਬਦ ਦਾ ਜਿਹੜਾ ਪਦ ਹੈ, ਸੰਕਲਪ ਹੈ, ਇਹ ਇਸੇ ਤਰ੍ਹਾਂ ਦਾ ਹੀ ਇੱਕ ਵਿਲੱਖਣ ਪਦ ਇਸਤੇਮਾਲ ਹੋਇਆ ਗੁਰਬਾਣੀ ਦੇ ਵਿੱਚ। ਪਰ ਹੁਣ ਜਦੋਂ ਅਸੀਂ ਕਪਿਲ ਜੀ ਨੂੰ ਸੁਣਿਆ, ਉਹਨਾਂ ਨੇ ਸਾਨੂੰ ਦੱਸਿਆ ਕਿ ਸ਼ਬਦ ਦੇ ਰਹੱਸ ਨੂੰ ਫਰੋਲਣ ਦੇ ਵਾਸਤੇ ਜਿਹੜੀ ਭਾਰਤੀ ਗਿਆਨ ਪਰੰਪਰਾ ਦੇ ਵਿੱਚ ਵਿਆਕਰਨ ਸ਼ਾਸਤਰ ਦੇ ਨੁਕਤੇ ਤੋਂ ਹੀ ਜਦੋਂ ਅਸੀਂ ਸੋਚਦੇ ਹਾਂ ਤਾਂ ਬਹੁਤ ਸਾਰੀਆਂ ਗੱਲਾਂ ਖੁੱਲ੍ਹਦੀਆਂ ਨੇ, ਔਰ ਇਹਨਾਂ ਨੇ ਖੋਲ੍ਹੀਆਂ ਨੇ, ਬੜੀ ਖੂਬਸੂਰਤ ਪੰਜਾਬੀ ਵਿੱਚ ਖੋਲ੍ਹੀਆਂ। ਮੈਂ ਕਪਿਲ ਜੀ ਨੂੰ ਕਹਿ ਰਿਹਾ ਸੀ, ਮੈਂ ਕਿਹਾ ਤੁਸੀਂ ਜਿਹੜੇ ਅਸੀਂ ਪੰਜਾਬੀ ਦੇ ਸੋ ਕਾਲਡ ਇੰਟਲੈਕਚੁਅਲ ਹਾਂ, ਸਾਡੀ ਸ਼ਬਦਾਵਲੀ ਕੋਈ ਵਿਕ੍ਰਿਤ ਜੀ ਹੋ ਗਈ। ਲੇਕਿਨ ਇਹ ਜਦੋਂ ਗੱਲ ਕਰਦੇ ਨੇ, ਇਹ ਆਮ ਬੋਲਚਾਲ ਦੀ ਭਾਸ਼ਾ ਨੂੰ ਸਮਝਾਉਣ ਦੇ ਲਈ ਗੱਲ ਕਰਦੇ ਨੇ, ਉਹ ਸਾਨੂੰ ਵੀ ਵਧੀਆ ਲੱਗਦੀ ਗੱਲ। ਅਤੇ ਕਿਉਂਕਿ ਗੁਰਬਾਣੀ ਜਿਹੜੀ ਹੈ ਉਹ ਦੇਖੋ, ਵੇਦ ਬਾਣੀ ਤੋਂ ਲੈ ਕੇ ਗੁਰਬਾਣੀ ਤੱਕ ਦੀ ਜਿਹੜੀ ਯਾਤਰਾ ਹੈ ਉਹ ਕਲਾਸੀਕਲ ਤੋਂ ਲੋਕ ਵੱਲ ਨੂੰ ਹੈ। ਅਤੇ ਮੈਨੂੰ ਲੱਗਿਆ ਕਿ ਇਹ ਵੀ ਇੱਕ ਮਾਡਲ ਹੈ ਕਿ ਉਹਨਾਂ ਨੇ ਭਰਥਰੀ ਹਰੀ ਦੇ ਹਵਾਲੇ ਨਾਲ ਸ਼ਬਦ ਕਿਸ ਤਰ੍ਹਾਂ ਬ੍ਰਹਮ ਬਣਦਾ। ਗੁਰਬਾਣੀ ਦੇ ਵਿੱਚ ਸ਼ਬਦ ਦੀ ਦਿਸ਼ਾ ਜਿਹੜੀ ਹੈ ਨਾ, ਦੋ ਤਰ੍ਹਾਂ ਦੀ ਹੈ। ਇੱਕ ਹੈ ਸ਼ਬਦ ਗੁਰੂ, ਨਾਲ ਤੁਸੀਂ ਕਹਿ ਲਓ ਕਿ ਗੁਰ ਸ਼ਬਦ, ਸ਼ਬਦ ਗੁਰੂ ਵੀ ਹੈ ਅਤੇ ਗੁਰੂ ਸ਼ਬਦ ਵੀ ਹੈ। ਰਹੱਸ ਤਾਂ ਇੱਥੇ ਪਿਆ ਹੋਇਆ। ਜਦੋਂ ਸਿੱਧ ਗੋਸ਼ ਦੇ ਵਿੱਚ ਗੁਰੂ ਨਾਨਕ ਦੇਵ ਇਸ ਪ੍ਰਸ਼ਨ ਦਾ ਜਵਾਬ ਦਿੰਦੇ ਨੇ ਕਿ ਕੌਣ ਗੁਰੂ ਕਿਸ ਕਾ ਤੂੰ ਚੇਲਾ, ਅਤੇ ਉਹ ਸ਼ਬਦ ਗੁਰੂ ਸੁਰਤ ਧੁਨ ਚੇਲਾ, ਉਹਨਾਂ ਨੇ ਗੁਰੂ ਨੂੰ ਗਿਆਨ ਦੇ ਰੂਪ ਵਿੱਚ ਸਥਾਪਿਤ ਕਰ ਦਿੱਤਾ। ਔਰ ਇਹ ਆਈਡੀਓਲੋਜੀਕਲੀ ਬਹੁਤ ਵੱਡੀ ਗੱਲ ਸੀ। ਗੁਰਬਾਣੀ ਦੀ ਸਾਰੀ ਜਿਹੜੀ ਸੰਸਥਾ ਹੈ ਉਹਦੇ ਵਿੱਚ ਚਮਤਕਾਰ ਕੀ ਵਾਪਰਿਆ ਕਿ ਵਿਅਕਤੀ ਖਾਰਜ ਹੋ, ਉਹਦੇ ਅੰਦਰ ਜੋਤ, ਗੁਰੂ ਦੇ ਅੰਦਰ ਜਿਹੜੀ ਉਹਦੀ ਭੌਤਿਕ ਜਿਹੜੀ ਸ਼ਖਸੀਅਤ ਹੈ ਉਹ ਗੁਰੂ ਨਹੀਂ, ਅਧਿਆਤਮਿਕ ਜੋਤ ਗੁਰੂ ਬਣ ਜਾਂਦੀ ਹੈ ਅਤੇ ਉਹ ਜੋਤ ਗਿਆਨ ਦੇ ਰੂਪ ਵਿੱਚ ਅਗਾਂਹ ਤੁਰਦੀ ਹੈ। ਇਹ ਐਸਾ ਸੰਕਲਪ ਹੈ ਜਿਸਨੇ ਗੁਰਬਾਣੀ ਔਰ ਸਿੱਖ ਧਰਮ ਦੀ ਆਈਡੀਓਲੋਜੀਕਲ ਪੋਜੀਸ਼ਨ ਨੂੰ ਸਥਾਪਿਤ ਕਰ ਦਿੱਤਾ ਸ਼ਬਦ ਗੁਰੂ ਦੇ ਸੰਕਲਪ ਦੇ ਰਾਹੀਂ। ਔਰ ਇਹ ਸ਼ਬਦ ਗੁਰੂ ਦਾ ਮੈਂ ਜਦੋਂ ਦੇਖ ਰਿਹਾ ਸੀ, ਕਿਉਂਕਿ ਅੱਜ ਕੱਲ੍ਹ ਆਸਾਨੀ ਇਹ ਹੈ ਕਿ ਇੰਟਰਨੈਟ 'ਤੇ ਜਦੋਂ ਤੁਸੀਂ ਕਿਸੇ ਟੈਕਸਟ ਨੂੰ ਪੜ੍ਹਦੇ ਹੋ ਤੁਹਾਨੂੰ ਸਹੂਲਤ ਹੈ, ਤੁਹਾਨੂੰ ਉਹਦਾ ਪਤਾ ਲੱਗ ਜਾਂਦਾ ਵੀ ਇਹ ਗੁਰੂ ਸ਼ਬਦ, ਸ਼ਬਦ ਗੁਰੂ ਕਿੰਨੀ ਥਾਂ ਵਰਤਿਆ ਗਿਆ, ਕਿਹੜੇ ਕਿਹੜੇ ਅਰਥਾਂ ਵਿੱਚ ਵਰਤਿਆ ਗਿਆ। ਮੈਨੂੰ ਲੱਗਿਆ ਕਿ ਗੁਰੂ ਨਾਨਕ ਦੇਵ ਜੀ ਨੇ, ਉਹ ਗੁਰੂ ਸਾਹਿਬਾਨ ਨੇ ਵੀ ਸ਼ਬਦ ਗੁਰੂ ਨੂੰ ਬਹੁਤ ਜਗ੍ਹਾ ਇਸਤੇਮਾਲ ਕੀਤਾ। ਅਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਸੱਚਮੁੱਚ ਹੀ
ਗੁਰੂ ਗ੍ਰੰਥ ਸਾਹਿਬ ਨੂੰ ਸ਼ਬਦ ਗੁਰੂ ਦੇ ਰੂਪ ਵਿੱਚ ਸਥਾਪਿਤ ਕਰਕੇ ਗੁਰਗੱਦੀ ਪ੍ਰਦਾਨ ਕਰਦੇ ਨੇ ਤਾਂ ਉਹ ਇੱਕ ਨਿਰੰਤਰਤਾ ਦੇ ਵਿੱਚ ਆ ਜਾਂਦਾ ਅਤੇ ਉਹ ਇੱਕ ਅਨੋਖੀ ਗੱਲ ਸੀ ਜਿਹੜੀ ਕਿਸੇ ਹੋਰ ਧਰਮ ਪਰੰਪਰਾ ਵਿੱਚ ਨਹੀਂ ਹੈ। ਇੱਕ ਤਾਂ ਮੈਨੂੰ ਲੱਗਿਆ ਕਿ ਗੁਰੂ ਸ਼ਬਦ ਜਿਹੜਾ ਸ਼ਬਦ ਦੇ ਰਹੱਸ ਨੂੰ ਜਦੋਂ ਅਸੀਂ ਫਰੋਲਦੇ ਹਾਂ ਤਾਂ ਉਸ ਦੇ ਅੰਦਰ ਇੱਕ ਜਿਹੜਾ ਇਹ ਆਈਡੀਓਲੋਜੀਕਲ ਵਿਚਾਰਧਾਰਕ ਪੱਖ ਹੈ ਉਹਦੇ ਵੱਲ ਸਾਨੂੰ ਧਿਆਨ ਦੇਣ ਦੀ ਲੋੜ। ਦੂਜੀ ਗੱਲ ਜਿਹੜੀ ਮੈਨੂੰ ਲੱਗੀ ਹੈ ਕਿ ਸ਼ਬਦ ਨੂੰ ਪ੍ਰਮਾਣ ਮੰਨਣਾ, ਇਹ ਵੀ ਸਾਡੇ ਵੈਦਿਕ ਪਰੰਪਰਾ ਤੋਂ ਚਲੀ ਆ ਰਹੀ ਸੀ ਕਿ ਜਿਹੜਾ ਔਥੈਂਟਿਕ ਨੌਲੇਜ ਹੈ, ਪ੍ਰਮਾਣਿਕ ਗਿਆਨ ਜਿਹੜਾ ਹੈ, ਉਸ ਦਾ ਸਬੂਤ ਕੀ ਹੈ? ਸਬੂਤ ਇੱਕ ਤਾਂ ਹੈਗਾ ਕਿ ਪ੍ਰਤੱਖ ਜਿਹੜਾ ਉਹ ਸਬੂਤ ਹੈ, ਉਹਨੂੰ ਹੋਰ ਕਿਸੇ ਪਰੂਫ ਕਰਨ ਦੀ ਲੋੜ ਨਹੀਂ, ਜਿਹੜਾ ਪ੍ਰਤੱਖ ਹੈ ਉਹ ਪ੍ਰਮਾਣ ਹੈ। ਚਾਰ ਵਾਕ ਤਾਂ ਇਹ ਕਹਿੰਦੇ, ਚਾਰ ਵਾਕੀ ਜਿਹੜੇ ਦਰਸ਼ਨ ਸ਼ਾਸਤਰੀ ਨੇ ਉਹ ਭੌਤਿਕਵਾਦੀ ਨੇ, ਉਹ ਤਾਂ ਕਹਿੰਦੇ ਨੇ ਪ੍ਰਤਿਅਕਸ਼ਮ ਏਵ ਪ੍ਰਮਾਣ ਹੈ, ਸਿਰਫ ਪ੍ਰਤੱਖ ਹੀ ਪ੍ਰਮਾਣ ਹੈ, ਮਰਨਮ ਮੇਵ ਅਪਵਰਗ, ਮਰਨਾ ਹੀ ਮੁਕਤੀ ਹੈ ਅਤੇ ਪ੍ਰਤੱਖ ਹੀ ਪ੍ਰਮਾਣ ਹੈ। ਉਹ ਪਿਓਰ ਇੱਕ ਤਰ੍ਹਾਂ ਦੇ ਜਿਹਨੂੰ ਕਹਿੰਦੇ ਨੇ ਭੌਤਿਕਵਾਦੀ ਨੇ, ਮਟੀਰੀਅਲਿਸਟ ਨੇ। ਸਾਡੀ ਇੰਡੀਅਨ ਫਿਲੋਸਫੀ ਦੇ ਵਿੱਚ ਬੜੀਆਂ ਧਾਰਾਵਾਂ ਨੇ, ਜਾਣੀ ਇੱਕ ਪਿਓਰ ਵਲਗਰ ਮੈਟੀਰੀਅਲਿਜ਼ਮ ਤੋਂ ਲੈ ਕੇ ਸਪਿਰਚੁਅਲਿਜ਼ਮ ਤੱਕ ਦੀ ਇੱਕ ਬਹੁਤ ਵੱਡੀ ਰੇਂਜ ਹੈ ਸਾਡੇ ਗਿਆਨ ਸ਼ਾਸਤਰ ਦੀ, ਔਰ ਉਹਦੇ ਵਿੱਚ ਆਪਸ ਵਿੱਚ ਸੰਵਾਦ ਵੀ ਹੁੰਦਾ ਰਿਹਾ। ਸਾਡੇ ਸੰਵਾਦ ਹੈ ਕਿ ਪਹਿਲਾਂ ਪੂਰਵ ਪੱਖ ਦੇਖਿਆ ਜਾਂਦਾ, ਜਦੋਂ ਵਿਚਾਰਵਾਨ ਇਕੱਠੇ ਹੁੰਦੇ ਨੇ ਕਿਸੇ ਗੱਲ ਦੇ ਬਾਰੇ ਚਰਚਾ ਹੁੰਦੀ ਹੈ, ਕਹਿੰਦੇ ਪਹਿਲਾਂ ਤਾਂ ਪੂਰਵ ਪੱਖ ਦੱਸੋ ਵੀ ਜਿਹੜਾ ਵਿਰੋਧੀ ਹੈ ਨਾ ਉਹਦਾ ਕੀ ਵਿਚਾਰ ਹੈ, ਫਿਰ ਉਸਦਾ ਖੰਡਨ ਮੰਡਨ, ਫਿਰ ਸਥਾਪਤੀ। ਮਤਲਬ ਹੈ ਕਿ ਇੱਕ ਡਾਇਲੋਗ ਕਰਨ ਦਾ ਜਿਹੜਾ ਇੱਕ ਰਿਵਾਜ ਹੈ ਉਹਦੇ ਵਿੱਚ ਵਿਚਾਰਧਾਰਕ ਤੌਰ 'ਤੇ ਸੰਵਾਦ ਦੀ ਬੜੀ ਵੱਡੀ ਪਰੰਪਰਾ ਹੈ। ਇਸ ਸੰਵਾਦ ਦੇ ਰਾਹੀਂ ਸਾਡੇ ਗਿਆਨ ਪਰੰਪਰਾ ਦੇ ਵਿੱਚ ਸ਼ਬਦ ਨੂੰ, ਵਾਕ ਨੂੰ, ਅੱਖਰ ਨੂੰ, ਇਹਨਾਂ ਸਾਰੇ ਜਿਹੜੇ ਨਿਰੋਲ ਵਿਆਕਰਨਕ ਤੱਤ ਨੇ ਇਹਨਾਂ ਨੂੰ ਅਧਿਆਤਮਿਕ ਅਰਥ ਦੇ ਦਿੱਤਾ। ਹੁਣ ਦੇਖੋ, ਅੱਖਰ ਹੈ, ਅੱਖਰ ਦੀ ਪਰਿਭਾਸ਼ਾ ਇੱਕ ਤਾਂ ਹੈ ਨਾ ਕਿ ਜਿਹੜਾ ਇੱਕ ਵਰਨਮਾਲਾ ਦਾ ਅੱਖਰ ਹੈ, ਇੱਕ ਅੱਖਰ ਦੀ ਐਟੀਮੋਲੋਜੀ ਹੈ, ਉਹ ਹੈ ਕਿ ਜਿਹੜਾ ਨਾ ਖੁਰੇ ਨਾ ਬਿਨਸੇ ਉਹ ਅੱਖਰ ਹੈ, ਅਤੇ ਨਾ ਖੁਰਨ ਵਾਲੀ ਹਸਤੀ ਤਾਂ ਇੱਕੋ ਹੀ ਹੈ, ਉਹ ਬ੍ਰਹਮ ਹੈ। ਸੋ ਅੱਖਰ ਨੂੰ ਬ੍ਰਹਮ ਦਾ ਵਾਚਕ, ਸੂਚਕ, ਸੰਕੇਤਕ, ਅੱਜ ਬੜੇ ਕਈ ਸ਼ਬਦ ਮੈਨੂੰ ਨਵੇਂ ਮਿਲੇ ਨੇ। ਪ੍ਰੋਫੈਸਰ ਕਪਿਲ ਕਪੂਰ ਜੀ ਨੇ ਇੱਕ ਲਫ਼ਜ਼ ਦਿੱਤਾ ਵੀ ਜਿਹੜਾ ਸ਼ਬਦ ਹੈ ਨਾ ਉਹ ਸੰਕੇਤ ਕਰਦਾ ਹੈ, ਉਹਦੀ ਹੋਂਦ ਤਾਂ ਭੌਤਿਕ ਹੈ ਪਰ ਉਹ ਸੰਕੇਤ ਦੇ ਰਾਹੀਂ ਅਰਥਾਂ ਨੂੰ ਉਜਾਗਰ ਕਰਨ ਦੀ ਇੱਕ ਸਥਿਤੀ ਪੈਦਾ ਕਰਦਾ। ਸੰਤ ਜੀ ਨੇ ਗੱਲ ਕਹੀ ਕਿ ਇਹ ਵਾਚਕ ਹੈ, ਓਂਕਾਰ ਹੈ, ਓਂਕਾਰ ਬ੍ਰਹਮਾ ਉਤਪਤੀ, ਓਂਕਾਰ ਕੀ ਹੈ ਜਿਨ ਚਿੱਤੀ, ਓਂਕਾਰ ਵੇਦ ਨਿਰਮੈ। ਹੁਣ ਇਹਦੇ ਵਿੱਚ ਜਿਹੜੀ ਸਾਡੀ ਪਰੰਪਰਾ ਦੀ ਗੱਲ ਹੈਗੀ ਕਿ ਓਂਕਾਰ ਜਿਹੜਾ ਨਾ ਇਹ ਮੂਲ ਧੁਨੀ ਹੈ, ਉਹ ਧੁਨੀ ਕਿਸ ਤਰੀਕੇ ਨਾਲ ਸੰਸਾਰ ਦੀ ਸਿਰਜਣਾ ਕਰਦੀ ਹੈ ਇਹ ਸਾਡੇ ਚਿੰਤਨ ਦੇ ਵਿੱਚ ਇੱਕ ਮੂਲ ਧਾਰਨਾ ਪਈ ਹੋਈ। ਅਤੇ ਮੈਂ ਜਦੋਂ ਦੇਖਿਆ ਕਿ ਕੰਪੈਰੇਟਿਵ ਸਟੱਡੀ ਕੀਤੀ ਕ੍ਰਿਸਚੈਨਿਟੀ ਦੇ ਵਿੱਚ ਵੀ ਲੋਗੋਸ ਦੀ ਗੱਲ ਗਰੇਵਾਲ ਸਾਹਿਬ ਨੇ ਬੜੇ ਖੂਬਸੂਰਤ ਢੰਗ ਨਾਲ ਸਮਝਾਈ ਹੈ ਸਾਨੂੰ, ਔਰ ਇਸਲਾਮ ਦੇ ਵਿੱਚ ਕੁਨ ਫੈਕੁਨ ਦੀ ਗੱਲ ਹੈ ਕਿ ਅੱਲਾਹ ਨੇ ਕਿਹਾ ਹੋ ਜਾ ਅਤੇ ਸ੍ਰਿਸ਼ਟੀ ਹੋ ਗਈ, ਅਤੇ ਹੋ ਜਾ ਇਹ ਸ਼ਬਦ ਹੈ। ਲੋਗੋਸ ਕੀ ਹੈ, ਇਹਦੀ ਗ੍ਰੀਕ ਫਿਲੋਸਫੀ ਦੇ ਵਿੱਚ ਵੀ ਧਾਰਨਾ ਸੀ ਲੇਕਿਨ ਕ੍ਰਿਸਚੈਨਿਟੀ ਦੇ ਵਿੱਚ ਆ ਕੇ ਲੋਗੋਜ਼ ਨੂੰ ਕਿਸ ਤਰ੍ਹਾਂ ਫਿਰ ਕ੍ਰਾਈਸਟ ਦੇ ਰੂਪ ਵਿੱਚ ਉਹਨੂੰ ਪ੍ਰਵਾਨ ਕੀਤਾ ਗਿਆ, ਇਹਦੀਆਂ ਬੜੀਆਂ ਪਰਤਾਂ ਨੇ। ਸੋ ਸ਼ਬਦ ਦਾ ਜਿਹੜਾ ਸੰਕਲਪ ਹੈ ਉਹ ਥਾਂ ਥਾਂ ਦੇ ਉੱਪਰ ਰਹੱਸ ਨਾਲ ਭਰਿਆ ਹੋਇਆ। ਇੱਕ ਰਹੱਸ ਤਾਂ ਮੈਂ ਗੱਲ ਕੀਤੀ ਸੀ ਕਿ ਇਹਦੇ 'ਚ ਭਾਸ਼ਾ ਵਿਗਿਆਨਕ ਰਹੱਸ ਹੈ, ਦੂਸਰਾ ਰਹੱਸ ਇਹਦਾ ਹੈ ਧਰਮ ਸ਼ਾਸਤਰੀ ਥੀਓਲੋਜੀਕਲ, ਕਿ ਹਰ ਧਰਮ ਦੀ ਦੁਨੀਆ ਨੂੰ ਦੇਖਣ ਦੀ, ਸਮਝਣ ਦੀ ਅਤੇ ਸਮਝਾਉਣ ਦੀ ਇੱਕ ਦ੍ਰਿਸ਼ਟੀ ਹੁੰਦੀ ਹੈ। ਉਸ ਦ੍ਰਿਸ਼ਟੀ ਦੇ ਨੁਕਤੇ ਤੋਂ ਉਹਨਾਂ ਨੇ ਜਦੋਂ ਭਾਸ਼ਾ ਨੂੰ ਦੇਖਿਆ ਕਿ ਭਾਸ਼ਾ ਜਿਹੜੀ ਹੈ ਉਹ ਇੱਕ ਬੜੀ ਅਜੀਬ ਕਿਸਮ ਦੀ ਚੀਜ਼ ਹੈ, ਭਾਸ਼ਾ ਸੰਸਾਰ ਨੂੰ ਸਮਝਦੀ ਵੀ ਹੈ, ਦੇਖਦੀ ਵੀ ਹੈ, ਉਹਦਾ ਗਿਆਨ ਵੀ ਪ੍ਰਦਾਨ ਕਰਦੀ ਹੈ ਅਤੇ ਅਰਥਾਂ ਦਾ ਨਿਰਮਾਣ ਵੀ ਕਰਦੀ ਹੈ। ਯਾਨੀ ਜਿਹੜੇ ਸਾਡੇ ਸ਼ਬਦ ਨੇ
ਉਹ ਕੇਵਲ ਆਦਾਨ ਪ੍ਰਦਾਨ ਲਈ ਨਹੀਂ ਹੈਗੇ ਕਿ ਅਰਥ ਪਹਿਲਾਂ ਘੜੇ ਘੜਾਏ ਅਰਥ ਨੇ ਅਤੇ ਉਹਨਾਂ ਨੂੰ ਅਸੀਂ ਸ਼ਬਦਾਂ ਦੇ ਰਾਹੀਂ ਕਮਿਊਨੀਕੇਟ ਕਰ ਦਿੰਦੇ ਹਾਂ। ਇਸ ਤੋਂ ਇਲਾਵਾ ਜਿਹੜਾ ਭਾਰਤੀ ਪਰੰਪਰਾ ਦੇ ਵਿੱਚ ਸ਼ਬਦ ਨੂੰ ਸਿਰਜਕ ਤੱਤ ਵੀ ਮੰਨਿਆ ਗਿਆ, ਜਿਹਦਾ ਮਤਲਬ ਹੈ ਕਿ ਸ਼ਬਦ ਜਿਹੜੇ ਨੇ ਉਹ ਅਰਥਾਂ ਦਾ ਨਿਰਮਾਣ ਵੀ ਕਰਦੇ ਨੇ, ਉਹ ਅਰਥ ਜਿਹੜੇ ਨੇ ਉਹ ਸਾਨੂੰ ਜ਼ਿੰਦਗੀ ਜਿਉਣ ਦੀ ਜਾਚ ਸਿਖਾਉਂਦੇ ਨੇ। ਇਹ ਜਿਹੜੀਆਂ ਪਰਤਾਂ ਨੇ, ਮੈਨੂੰ ਲੱਗਿਆ ਕਿ ਇਹ ਸ਼ਬਦ ਰਹੱਸ ਦਾ ਜਿਹੜਾ ਵਿਸ਼ਾ ਬਾਬਾ ਜੀ ਨੇ ਚੁਣਿਆ ਸੀ, ਹੈ ਤਾਂ ਬੜਾ ਸੂਖਮ ਸੀ ਲੇਕਿਨ ਹੈ ਬਹੁਤ ਮੁਸ਼ਕਿਲ ਸੀ, ਕਿਉਂਕਿ ਜਿਹੜੀ ਚੀਜ਼ ਐਬਸਟ੍ਰੈਕਟ ਹੁੰਦੀ ਹੈ ਨਾ ਉਹਦੇ 'ਚ ਬੜਾ ਮੁਸ਼ਕਿਲ ਪੇਸ਼ ਆਉਂਦੀ ਹੈ। ਇੱਕ ਸਧਾਰਨ ਤੁਸੀਂ ਕਹੋ ਵੀ ਗੁਰਮਤਿ ਜੀਵਨ ਜਾਚ ਕੀ ਹੈ, ਤਕਰੀਬਨ ਸਾਰੇ ਬੰਦੇ ਅਸੀਂ ਗੱਲਾਂ ਦੇ ਕੇ ਕਰ ਸਕਦੇ ਹਾਂ, ਪਰ ਇਹਨਾਂ ਨੇ ਕੀ ਕੀਤਾ ਕਿ ਸੋਚ ਦੀ ਟੈਕਨੋਲੋਜੀ ਦੇ ਨਾਲ ਸਾਡਾ ਸੈਮੀਨਾਰ ਦਾ ਰਿਸ਼ਤਾ ਜੋੜਿਆ, ਕਿ ਜਿਹਦੇ ਜਿਹਨਾਂ ਸ਼ਬਦਾਂ ਦੇ ਰਾਹੀਂ ਅਸੀਂ ਸੋਚਦੇ ਹਾਂ, ਵਿਚਾਰ ਕਰਦੇ ਹਾਂ, ਚਰਚਾ ਕਰਦੇ ਹਾਂ, ਉਹਨਾਂ ਦਾ ਕੇਂਦਰੀ ਤੱਤ ਹੈਗਾ ਇੱਕ ਸ਼ਬਦ, ਅਤੇ ਉਸ ਸ਼ਬਦ ਦੀ ਟੈਕਨੋਲੋਜੀ ਕੀ ਹੈ। ਹੁਣ ਗਰੇਵਾਲ ਸਾਹਿਬ ਨੇ ਦੱਸਿਆ ਕਿ ਉਹਦੀ ਫਿਜ਼ਿਕਸ ਵੀ ਹੈਗੀ ਹੈ, ਜਿਹੜੇ ਸ਼ਬਦ ਨੇ ਇੱਕ ਤਾਂ ਪਿਓਰ ਸਾਊਂਡ ਹੈ, ਔਰ ਇੱਕ ਮੈਂ ਕਿਤੇ ਪੜ੍ਹਿਆ ਸੀ ਕਿ ਨਾਸਾ ਵਾਲਿਆਂ ਦੀ ਗੱਲ ਇਹਨਾਂ ਨੇ ਕੀਤੀ ਸੀ, ਨਾਸਾ ਵਾਲਿਆਂ ਨੇ ਇੱਕ ਹੋਰ ਐਕਸਪੈਰੀਮੈਂਟ ਵੀ ਕੀਤਾ ਸੀ, ਜਿਹੜਾ ਆਉਂਦਾ ਨਾ ਕਿ ਵੈਸਟਰਨ ਫਿਲੋਸਫੀ ਦੇ ਵਿੱਚ ਆਉਂਦਾ ਮਿਊਜ਼ਿਕ ਆਫ ਦਾ ਸਫੀਅਰਸ। ਉਹਨਾਂ ਨੇ ਇੱਕ ਵਾਰ ਇਹ ਖੋਜ ਕੀਤੀ ਕਿ ਦੂਰ ਜਿਹੜੇ ਅੰਤਰਿਕਸ਼ ਵਿੱਚ ਰਿਕਾਰਡਿੰਗ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਹਨਾਂ ਨੂੰ ਇੱਕ ਸਾਊਂਡ ਜਿਹੜੀ ਸੁਣਾਈ ਦਿੱਤੀ ਉਹ ਓਮ ਦੇ ਨਾਲ ਮਿਲਦੀ ਹੈ। ਓਮ ਦੇ ਨਾਲ ਇਸ ਕਰਕੇ ਨਹੀਂ ਵੀ ਚਲੋ ਹਿੰਦੂਇਜ਼ਮ ਹੈ, ਉਹ ਗੱਲ ਹੈਗੀ ਕਿ ਓਮ ਤਾਂ ਇੱਕ ਪਿਓਰ ਸਾਊਂਡ ਹੈ, ਆ ਊ ਅਤੇ ਮਾਂ, ਇਹ ਸਾਊਂਡ ਦੀ ਕਰਬ ਹੈ, ਇੱਕ ਐਸੀ ਕਰਬ ਹੈ ਕਿ ਪੇਟ ਦੇ ਹੇਠਾਂ ਤੋਂ ਉਹ ਸਾਊਂਡ ਸ਼ੁਰੂ ਹੁੰਦੀ ਹੈ ਅਤੇ ਬੁੱਲਾਂ 'ਤੇ ਖਤਮ ਹੁੰਦੀ ਹੈ, ਇਹ ਪੂਰੀ ਇੱਕ ਕਰਬ ਹੈ। ਔਰ ਇਹ ਗੱਲ ਉਹਨਾਂ ਨੇ ਸਾਇੰਟਿਸਟ ਨੇ ਇੱਕ ਰਿਕਾਰਡਿੰਗ ਕੀਤੀ, ਇਹ ਨਹੀਂ ਮੈਨੂੰ ਪਤਾ ਕਿੰਨੀ ਕੁ ਔਥੈਂਟਿਕ ਹੈ, ਉਹਨਾਂ ਨੇ ਦੇਖਿਆ ਕਿ ਇਹ ਧੁਨੀ ਜਿਹੜੀ ਹੈ ਇਹ ਉਸ ਸਾਡੀ ਜਿਹੜੀ ਓਂਕਾਰ ਦੀ ਧੁਨੀ ਨਾਲ ਮਿਲਦੀ ਜੁਲਦੀ ਹੈ। ਲੇਕਿਨ ਹੁਣ ਤੁਸੀਂ ਦੇਖੋ ਗੁਰਬਾਣੀ ਦੇ ਵਿੱਚ ਅਨਹਦ ਸ਼ਬਦ, ਅਨਾਹਤ ਸ਼ਬਦ, ਇਹ ਲਫ਼ਜ਼ ਵੀ ਹੈਗੇ, ਇਹ ਹੁਣ ਬੜੀ ਕੰਟਰਡਿਕਟਰੀ ਗੱਲ ਹੈਗੀ, ਯਾਨੀ ਅਨਸਟ੍ਰਕਟ ਮੈਲੋਡੀ, ਉਹ ਧੁਨੀ ਜਿਹੜੀ ਵਜਾਈ ਨਾ ਗਈ ਹੋਈ ਉਹ ਹੈ ਅਨਹਦ ਨਾਦ। ਅਤੇ ਇਹ ਜਿਹੜਾ ਇਹ ਰਹੱਸ ਹੈ ਵੀ ਗੁਰਬਾਣੀ ਜਦੋਂ ਅਨਹਦ ਨਾਦ ਦੀ ਗੱਲ ਕਰਦੀ ਹੈ ਤਾਂ ਉਹ ਸ਼ਬਦ ਦੇ ਰਹੱਸ ਦੀ ਗੱਲ ਕਰ ਰਹੀ ਹੈ ਕਿ ਇਸ ਰਹੱਸ ਨੂੰ ਲੱਭੋ ਕਿ ਉਹ ਕਿਹੜੀ ਧੁਨੀ ਹੈ ਜਿਹੜੀ ਕੰਨਾਂ ਨਾਲ ਨਹੀਂ ਸੁਣਾਈ ਦਿੰਦੀ, ਜਿਹਨੂੰ ਅਸੀਂ ਗ੍ਰਹਿਣ ਕਿਸੇ ਹੋਰ ਢੰਗ ਨਾਲ ਕਰਦੇ ਹਾਂ। ਇਹ ਬਹੁਤ ਸਾਰੇ ਮਸਲੇ ਜਿਹੜੇ ਨੇ ਇਸ ਸੈਮੀਨਾਰ ਦੇ ਵਿੱਚ ਬਾਬਾ ਜੀ ਨੇ ਇਹ ਛੋਏ ਨੇ, ਔਰ ਸਾਨੂੰ ਇੱਕ ਤਰ੍ਹਾਂ ਦਾ ਇੱਕ ਚੁਣੌਤੀ ਦਿੱਤੀ ਹੈ ਕਿ ਅਸੀਂ ਇਹਨਾਂ ਦੇ ਨਾਲ ਜੂਝ ਕੇ ਅਤੇ ਇਹਨਾਂ ਦਾ ਇਸਤੇਮਾਲ ਕਿਵੇਂ ਕਰਨਾ। ਮੈਂ ਸਮਝਦਾ ਕਿ ਕੋਈ ਵੀ ਜਿਹੜਾ ਵਿਸ਼ਾ ਹੁੰਦਾ ਉਹਦਾ ਕੋਈ ਨਾ ਕੋਈ ਪ੍ਰਯੋਜਨ ਹੁੰਦਾ। ਮੈਨੂੰ ਲੱਗਿਆ ਕਿ ਸ਼ਬਦ ਰਹੱਸ ਦਾ ਮੁੱਖ ਪ੍ਰਯੋਜਨ ਜਿਹੜਾ ਉਹ ਗੁਰਬਾਣੀ ਦਾ ਵਿਆਖਿਆ ਸ਼ਾਸਤਰ ਹੈ। ਇਹ ਕਾਹਦੇ ਲਈ ਅਸੀਂ ਕਰ ਰਹੇ ਹਾਂ ਵੀ ਰਹੱਸ ਨੂੰ ਪਰੋਲੋ? ਇਸ ਕਰਕੇ ਕਰ ਰਹੇ ਹਾਂ ਕਿ ਜੇ ਗੁਰਬਾਣੀ ਦੀ ਵਿਚਾਰਧਾਰਾ ਨੂੰ ਸਮਝਣਾ ਤਾਂ ਉਸ ਦੀ ਸ਼ਬਦਾਂ ਦੀ ਟੈਕਨੋਲੋਜੀ ਦਾ ਇੱਕ ਵਿਆਖਿਆ ਸ਼ਾਸਤਰ ਤਿਆਰ ਕਰਨਾ ਪਵੇਗਾ। ਸਾਡੇ ਕੋਲ ਪਰੰਪਰਾ ਹੈਗੀ, ਵੇਦ ਦੇ ਅਧਿਐਨ ਦੇ ਲਈ 6 ਵੇਦਾਂਗ ਨੇ। ਉਹ ਵੇਦਾਂਗ ਕੀ ਨੇ ਕਿ ਇੱਕ ਜਿਹੜਾ ਗਿਆਨ ਦਾ ਪ੍ਰਵਚਨ ਰਿਸ਼ੀਆਂ ਨੇ ਸਿਰਜਿਆ ਉਹ ਇੱਕ ਗੁੱਝੀ ਬੋਲੀ ਹੈ, ਉਹ ਐਸੀ ਭਾਸ਼ਾ ਹੈ, ਉਹ ਮੰਤਰ ਰੂਪ ਦੇ ਵਿੱਚ ਹੈ, ਅਤੇ ਉਸ ਮੰਤਰ ਰੂਪ ਦੇ ਦਾ ਰਹੱਸ ਲੱਭਣ ਵਾਸਤੇ ਉਹਨਾਂ ਨੇ ਕਿਹਾ ਕਿ ਇਸ ਨੂੰ ਪੜ੍ਹਨ ਵਾਸਤੇ ਐਟੀਮੋਲੋਜੀ ਦੀ ਲੋੜ ਹੈ, ਗ੍ਰਾਮਰ ਦੀ ਲੋੜ ਹੈ, ਛੰਦ ਸ਼ਾਸਤਰ ਦੀ ਲੋੜ ਹੈ, ਜੋਤਿਸ਼ ਸ਼ਾਸਤਰ ਦੀ ਲੋੜ ਹੈ, ਔਰ ਜਿਹੜਾ ਇੱਕ ਸ਼ਿਕਸ਼ਾ ਦੀ ਲੋੜ ਹੈ, ਫੋਨੋਲੋਜੀ ਦੀ ਲੋੜ ਹੈ। ਮੈਨੂੰ ਲੱਗਿਆ ਕਿ ਗੁਰਬਾਣੀ ਦੀ ਵਿਆਖਿਆ ਦੇ ਲਈ, ਕਿਉਂਕਿ ਗੁਰਬਾਣੀ ਕਰਮਕਾਂਡ ਦੇ ਨਾਲ ਨਹੀਂ ਜੁੜੀ ਹੋਈ, ਵੇਦ ਦੇ ਵਿੱਚ ਕਰਮਕਾਂਡ ਤੋਂ ਲੈ ਕੇ ਗਿਆਨਕਾਂਡ ਵੱਲ ਨੂੰ ਯਾਤਰਾ ਹੈ। ਵੇਦਾਂਤ ਜਿਹੜਾ ਉਹ ਵੈਦਿਕ ਕਰਮਕਾਂਡ ਤੋਂ ਲੈ ਕੇ ਇੱਕ ਗਿਆਨਕਾਂਡ ਤੱਕ ਆਉਂਦਾ ਹੈ, ਅਤੇ ਭਾਰਤੀ ਗਿਆਨ ਪਰੰਪਰਾ ਦੇ ਵਿੱਚ ਬੌਧ ਚਿੰਤਨ, ਜੈਨ ਚਿੰਤਨ ਅਤੇ ਸਿੱਖ ਧਰਮ ਦਾ ਚਿੰਤਨ
उस ज्ञान कांड नूं अगे प्रफुल्लित करन दे विच जांदा है। ते मैनूं लगदा है कि उस ज्ञान कांड नूं समझण दे वास्ते सानूं जिहड़ियां साडियां व्याख्या प्रणालियां ने उहनां दा ज्ञान भी होना चाहिए। जिवें बाबा जी ने संत तेजा सिंह जी ने, क्योंकि ये निर्मल संप्रदाय नाल जुड़े हुए ने, इन्हां नूं भारतीय ज्ञान परंपरा नाल कोई परहेज नहीं। सानूं अज दे पढ़े लिखिआं नूं थोड़ा जिहा हुंदा वी नहीं नहीं ये साडा कोई तलक नहीं, असीं अपने तौर ते भी गल करनी चाहीदी है, लेकिन जे इस धरती दे जो ज्ञान सिरजिआ गिआ उह साडा सारिआं दा सांझा है। जिथे कुछ अकल दी गल मिलदी है उहनूं लै लैणी चाहीदी है। चाहे जिवें बलकार सिंह होरां ने गल कही सी कि जिथे पूर्व होए चाहे पछम होए, जिथे भी कोई अकल की गल मिलती है उसके नाल वास्ता रखना चाहिए। डॉक्टर बलकार सिंह मेरे मित्र ने, इन्होंने धर्म अध्ययन के नुक्ते तो शब्द के रहस्य की गल की है। इन्होंने बहुत खूबसूरत तरीके समझाया, कोई उस भेद नहीं। मैं वो बारे होर कोई कमेंट नहीं करना चाहता। मैं इन्हें सहमत हाँ कि सारी गल के बावजूद जिहड़ी गुरबाणी की सकर्मक अध्यात्मकता है, मैं बहुत सोहना लग्या इन्हों का विचार। सकर्मक अध्यात्मकता एक जीवन जाच है। उस जीवन जाच के जड़ा गुरबाणी का ज्ञान शब्द के राही सानू प्राप्त होंदा है, उसनू असी कित्थे टिकाउणा है। तो जड़े मसले सिख सियासत दे ने, सिख धर्म दे ने, बड़ा इन्हां ने बड़ियां क्रांतिकारी गल्लां कहियां ने कि उन्हां नू फिर असी किवें समझणा। सिख सियासत होर चीज़ है, सिख धर्म चिंतन सिख दर्शन होर चीज़ है। गाइड सिख सियासत नू सिख धर्म तो लेनी चाहिए है, सिख धर्म नू सियासत तो उलझाउण दी लोड़ नहीं। ये बहुत सारे मसले ने जिहदे करके असी अज दे समय दे विच किते किते मुश्किलां विच वी फसदे हाँ। तो मैनूं लगता है कि गुरबाणी दे शब्द रहस्य नू समझण वास्ते ते उस दे सही मुल पाउण वास्ते सानू अपने दृष्टिकोण जिहड़ा ना वह बहुत स्पष्ट रखना चाहिए। वह है गुर ज्ञान। गल चली सी जवदी कलां दी, 1992 तो डॉक्टर बलकार सिंह और ये सारे उहदे नाल जुड़े हुए। उन्होंने एक बड़े मुश्किल दौर दे विच सैमीनारां दा ते एक जिहड़ा संगीत दरबारां दी परंपरा स्थापित कीती सी। जदों पंजाब संकट सी उन्होंने उस वेले अंतर धर्म संवाद की लहर चलाई, सारे धर्मां वालियां नूं बुला के उन्हें कहा भी कुछ मसले ने उन्हां दे उपर सांझे तौर पर विचार की जाए। और उन्होंने जिथे रागां की गल की है, 31 रागां बाबा तेजा सिंह होरां ने, और वाकई उन्हां दी बहुत वड्डी कंट्रीब्यूशन है। और मैनूं लग्या कि अज सिख समाज नूं फिर उस किस्म दे एक तरह के नव जागरण की लोड़ है, ज्ञान की पद्धर से, जिसनों बाबा सोहण सिंह जी इस अमरकोट की धरती के उपर बैठ के इन्हों की जी शख्सियत देखो कि सादगी भरपूर निम्र शख्सियत है, पर इन दे जी कमिटमेंट है ज्ञान के नाल, चिंतन के नाल, संगीत के नाल। जिमें बलकार सिंह उन्होंने कहा कि यह शिष्य पैदा कर रहे हैं, ये गुरबाणी के शिष्य पैदा कर रहे हैं जिंद बहुत ज़्यादा लोड़ है। तो मैं सारे बहुत बहुत मुबारकबाद दिना पेपर पढ़ने वाले और सुनने वाले जिन्होंने बड़िया मुश्किल हालतों के बैठ के ते सारा कुछ सुनया। पखे कई बार नहीं चलते सन तो हाथ नाल ही आप करते रहे, पर सिखी का मैं लग्या ये भी किरदार है कि मुश्किल समय के किमें अपने आप को एकाग्रचित बनाई रखना। दिस इज़ पार्ट ऑफ अवर लाइफ स्टाइल। थैंक यू वेरी मच।